ਕਰੀਏ ਮੁਹੱਬਤਾਂ ਦੀ ਗੱਲ, ਸ਼ਾਇਦ ਹੋ ਜੇ ਮਸਲਾ ਕੋਈ ਹੱਲ। ਖੁੱਲ ਜਾਵੇ ਬਾਰਡਰ ਅੱਜ ਜਾਂ ਕੱਲ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਤੂੰ ਤੀ ਬੋਲਦੀ ਸੀ ਜਿੱਥੋਂ ਤੱਕ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਸਰਹੱਦੋਂ ਪਾਰ ਰਹਿੰਦੇ ਉਹ ਵੀ ਸਾਡੇ ਭਾਈ ਸੀ, ਪੰਜਾਬ ਵੰਡਿਆ ਗਿਆ ਮੇਰਾ ਦੋ ਥਾਈ ਸੀ। ਸਰਕਾਰਾਂ ਦੇ ਨੇ ਰੌਲੇ, ਮੈਨੂੰ ਨਹੀਂ ਲੱਗਦਾ ਗੱਲ ਕੋਈ ਲਾਭ ਦੀ। ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਦੂਰ ਹੋ ਗਿਆ ਸੀ ਸਾਥੋਂ ਸਾਡਾ ਨਨਕਾਣਾ, ਵੀਜਾ ਲਵਾ ਕੇ ਜਿੱਥੇ ਪੈਂਦਾ ਹੁਣ ਜਾਣਾ। ਧਮਕ ਪੈਂਦੀ ਸੀ ਜਿੱਥੇ ਭਾਈ ਮਰਦਾਨੇ ਦੇ ਸਾਜ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਦੇਖੋ ਕਦੋਂ ਸਰਕਾਰ ਬਾਰਡਰ ਸਾਡਾ ਖੋਲਦੀ, ਤੀਰਥ ਮੱਲੀ ਦੀ ਕਵਿਤਾ ਲਾਹੌਰ ਤੱਕ ਬੋਲਦੀ। ਦੇਖੋ ਕਦੋਂ ਸਰਕਾਰ ਬਾਰਡਰ ਸਾਡਾ ਖੋਲਦੀ, ਤੀਰਥ ਮੱਲੀ ਦੀ ਕਵਿਤਾ ਲਾਹੌਰ ਤੱਕ ਬੋਲਦੀ। ਇੱਦਾਂ ਲਿਖੀ ਗੱਲ ਮੁਹੱਬਤ ਦੀ, ਜਿਵੇਂ ਪਕੜ ਕਰ ਲੈਂਦੀ ਅੱਖ ਬਾਜ ਦੀ। ਮੈਨੂੰ ਯਾਦ ਆਵੇ ਵਿਛੜੇ ਪੰਜਾਬ ਦੀ, ਜਿੱਥੋਂ ਤੱਕ ਤੂੰ ਤੀ ਬੋਲਦੀ ਸੀ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ। ਮੈਨੂੰ ਯਾਦ ਆਵੇ ਵਿਛੜੇ ਪੰਜਾਬ ਦੀ, ਮੈਨੂੰ ਯਾਦ ਆਵੇ ਵਿਛੜੇ ਪੰਜਾਬ ਦੀ। ਸੋ ਦੋਸਤੋ, ਜੇ ਇਸ ਤਰ੍ਹਾਂ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।